ਤੁਸੀਂ ਕੋਈ ਆਪਣੇ ਘੱਟ ਟੀਵੀ ਲੱਗਾ ਆ ਉਹਨੂੰ ਧਿਆਨ ਨਾਲ ਦੇਖੋ, ਉਹ ਧਿਆਨ ਨਾਲ ਦਿਖਾਓਗੇ ਤੁਹਾਨੂੰ ਟੀਵੀ ਬੋਲ ਕੇ ਦੱਸੂਗਾ ਵੀ ਮੇਰੇ 'ਤੇ ਮਿੱਟੀ ਬੜੀ ਪਈ ਹੈ, ਮੈਨੂੰ ਸਾਫ਼ ਕਰੋ। ਉਹ ਟੀਵੀ ਨੇ ਬੋਲਿਆ ਕਦੇ ਤੁਹਾਨੂੰ ਫੀਲ ਹੋਇਆ ਅਤੇ ਧਿਆਨ ਲਾਇਆ? ਜਦੋਂ ਮੈਨੂੰ ਕੋਈ ਬੰਦਾ ਮਿਲਦਾ ਆ, ਜਦੋਂ ਫਿੰਗਰ ਪ੍ਰਿੰਟ ਦੇਖਦਾ ਆ, ਮੈਨੂੰ ਫਿੰਗਰ ਪ੍ਰਿੰਟ ਆਪਣੇ ਆਪ ਬੋਲ ਕੇ ਦੱਸਦੇ ਆ। ਮੈਨੂੰ ਰੱਬ ਨੇ ਗਿਫਟ ਕੀਤਾ ਨਾ, ਰਫੀ ਸਾਹਿਬ ਨੂੰ ਗਿਫਟ ਕੀਤਾ ਸੀ ਗਾਣੇ ਵਾਸਤੇ, ਕਿਸ਼ੋਰ ਕੁਮਾਰ ਨੂੰ ਗਿਫਟ ਕੀਤਾ, ਲਤਾ ਜੀ ਨੂੰ ਗਿਫਟ ਕੀਤਾ, ਕੀ ਉਹਨਾਂ ਨੇ ਕਿਸੇ ਸਿੱਖਿਆ ਸੀ ਕਿਤੋਂ? ਦੁਨੀਆਂ ਦੇ ਵਿੱਚ ਕੋਈ ਵੀ ਆ ਜਾਣਾ ਪੁੱਤਰ, ਉਹ ਰੱਬ ਗਿਫਟ ਕਰਦਾ ਆ, ਉਹ ਸਿੱਖਣ ਨਾਲ ਨਹੀਂ ਆਉਂਦਾ ਆ। ਪਰ ਮੈਂ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਤੁਹਾਡੀ ਅਗਰ ਚੀਜ਼ ਭਾਗਾਂ 'ਚ ਹੈਗੀ, ਕਿਸਮਤ 'ਚ ਹੈਗੀ, ਤਾਂ ਪੂਰੀ ਕਾਇਨਾਤ ਕੰਮ 'ਤੇ ਲੱਗ ਜਾਂਦੀ ਆ ਤੁਹਾਡੇ ਵਾਸਤੇ। ਜਿਹੜੀ ਵੀ ਮੈਂ ਲੋਕਾਂ ਨੂੰ ਐਗਜ਼ਾਮਪਲ ਦੇਵਾਂਗਾ, ਉਹ ਇੱਕਦਮ ਸੱਚੀਆਂ ਅਤੇ ਚੰਗੀਆਂ ਹੋਣਗੀਆਂ, ਉਹ ਜਾਂ ਤਨ ਬੀਤੀ ਹੋਣਗੀਆਂ ਜਾਂ ਜੱਗ ਬੀਤੀ ਹੋਣਗੀਆਂ। ਸਚਿਨ ਤੇਂਦੁਲਕਰ ਵਰਲਡ ਫੇਮਸ ਬੰਦਾ, ਸਚਿਨ 16 ਸਾਲ ਦੀ ਉਮਰ 'ਚ ਖੇਡਣ ਲੱਗ ਪਿਆ ਸੀ, 18 ਸਾਲ ਤੋਂ ਪਹਿਲੇ ਉਹ ਟੀਮ ਦੇ ਵਿੱਚ ਨਹੀਂ ਸੀ ਆ ਸਕਦਾ। BCCI ਨੇ ਉਹਨੂੰ ਟੀਮ 'ਚ ਲਿਆਉਣ ਲਈ ਆਪਣਾ ਸੰਵਿਧਾਨ ਬਦਲਿਆ, ਉਹਨੂੰ ਟੀਮ 'ਚ ਲਿਆਉਣ ਲਈ ਨਾ ਸੰਵਿਧਾਨ ਬਦਲਿਆ ਆਪਣਾ ਸਚਿਨ ਨੂੰ, ਤੇ ਉਹ ਟੀਮ 'ਚ ਆਇਆ ਕਿ ਨਹੀਂ ਆਇਆ? ਬਿਲਕੁਲ, ਸਾਰੀ ਕਾਇਨਾਤ ਲੱਗ ਗਈ ਨਾ ਕੰਮ ਦੇ ਉਹਦੇ। ਬਿਲਕੁਲ, ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਹਾਡੀ ਕੋਈ ਚੀਜ਼ ਭਾਗਾਂ 'ਚ ਹੈਗੀ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਆਮ ਦੁਨੀਆਂ ਦੇ ਵਿੱਚ ਅਸੀਂ ਰੋਜ਼ ਅਨੇਕਾਂ ਬੰਦਿਆਂ ਨਾਲ ਵਿਚਰਦੇ ਹਾਂ, ਕੁਝ ਬੰਦੇ ਚੰਗੇ ਲੱਗਦੇ, ਕੁਝ ਬੰਦੇ ਮਾੜੇ ਲੱਗਦੇ, ਇਹ ਵਾਈਬ੍ਰੇਸ਼ਨ ਕਿੱਦਾਂ ਪਤਾ ਚੱਲਦੀ ਕਿ ਯਾਰ ਇਹਦੀ ਇਹ ਵਾਈਬ ਆ? ਬੇਟਾ ਫੀਲਿੰਗਸ ਆਉਂਦੀ ਨਾ, ਜਿੱਦਾਂ ਤੁਹਾਨੂੰ ਫੋਰ ਐਗਜ਼ਾਮਪਲ ਦਿੱਤਾ, ਤੁਸੀਂ ਹੁਣ ਸ਼ੀਸ਼ਾ ਆ, ਤੁਸੀਂ ਕੋਈ ਆਪਣੇ ਘੱਟ ਟੀਵੀ ਲੱਗਾ ਆ, ਉਹਨੂੰ ਧਿਆਨ ਨਾਲ ਦੇਖੋ ਤੁਸੀਂ, ਉਹ ਧਿਆਨ ਨਾਲ ਦਿਖਾਓਗੇ ਤੁਹਾਨੂੰ ਟੀਵੀ ਬੋਲ ਕੇ ਦੱਸੂਗਾ ਵੀ ਮੇਰੇ 'ਤੇ ਮਿੱਟੀ ਬੜੀ ਪਈ ਹੈ, ਮੈਨੂੰ ਸਾਫ਼ ਕਰੋ। ਉਹ ਟੀਵੀ ਨੇ ਬੋਲਿਆ ਕਦੇ? ਤੁਹਾਨੂੰ ਫੀਲ ਹੋਇਆ ਅਤੇ ਧਿਆਨ ਲਾਇਆ। ਜਦੋਂ ਮੈਨੂੰ ਕੋਈ ਬੰਦਾ ਮਿਲਦਾ ਆ, ਜਦੋਂ ਫਿੰਗਰ ਪ੍ਰਿੰਟ ਦੇਖਦਾ ਆ, ਮੈਨੂੰ ਫਿੰਗਰ ਪ੍ਰਿੰਟ ਆਪਣੇ ਆਪ ਬੋਲ ਕੇ ਦੱਸਦੇ ਆ। ਮੈਨੂੰ ਰੱਬ ਨੇ ਗਿਫਟ ਕੀਤਾ ਨਾ, ਰਫੀ ਸਾਹਿਬ ਨੂੰ ਗਿਫਟ ਕੀਤਾ ਸੀ ਗਾਣੇ ਵਾਸਤੇ, ਕਿਸ਼ੋਰ ਕੁਮਾਰ ਨੂੰ ਗਿਫਟ ਕੀਤਾ, ਲਤਾ ਜੀ ਨੂੰ ਗਿਫਟ ਕੀਤਾ, ਕੀ ਉਹਨਾਂ ਨੇ ਕਿਸੇ ਸਿੱਖਿਆ ਸੀ ਕਿਤੋਂ? ਦੁਨੀਆਂ ਦੇ ਵਿੱਚ ਕੋਈ ਵੀ ਆ ਜਾਣਾ ਪੁੱਤਰ, ਉਹ ਰੱਬ ਗਿਫਟ ਕਰਦਾ ਆ, ਉਹ ਸਿੱਖਣ ਨਾਲ ਨਹੀਂ ਆਉਂਦਾ ਆ। ਹੁਣ ਤੇਰਾ ਪੁੱਤਰ ਨਾ ਗਾਇਨ ਆ, ਤੂੰ ਨੈਚੁਰਲੀ ਕਿਤਨਾ ਕਿਤੇ ਮਿਊਜ਼ਿਕ ਨਾਲ ਸੰਬੰਧ ਰੱਖਦੀ ਆ, ਤੇਰਾ ਨਾ ਹੀ ਇੱਦਾਂ ਦਾ, ਠੀਕ ਨੀ? ਪਰ ਮੈਂ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਤੁਹਾਡੀ ਅਗਰ ਚੀਜ਼ ਭਾਗਾਂ 'ਚ ਹੈਗੀ, ਕਿਸਮਤ 'ਚ ਹੈਗੀ, ਤੇ ਪੂਰੀ ਕਾਇਨਾਤ ਕੰਮ 'ਤੇ ਲੱਗ ਜਾਂਦੀ ਆ ਤੁਹਾਡੇ ਵਾਸਤੇ। ਉਹਦੀ ਤੁਹਾਨੂੰ ਐਗਜ਼ਾਮਪਲਾਂ ਦਿੰਦਾ ਮੈਂ ਸੱਚੀਆਂ ਅਤੇ। ਹਾਂ, ਇਹ ਗੱਲ ਯਾਦ ਰੱਖੋ ਪੁੱਤਰ, ਵੀ ਜਿਹੜੀ ਵੀ ਮੈਂ ਲੋਕਾਂ ਨੂੰ ਐਗਜ਼ਾਮਪਲ ਦੇਵਾਂਗਾ, ਉਹ ਇੱਕਦਮ ਸੱਚੀਆਂ ਅਤੇ ਚੰਗੀਆਂ ਹੋਣਗੀਆਂ, ਉਹ ਜਾਂ ਤਨ ਬੀਤੀ ਹੋਣਗੀਆਂ ਜਾਂ ਜੱਗ ਬੀਤੀ ਹੋਣਗੀਆਂ, ਕੋਈ ਝੂਠੀ ਕਹਾਣੀ ਨਹੀਂ ਹੋਊਗੀ। ਤੁਸੀਂ ਬੇਸ਼ੱਕ ਗੂਗਲ 'ਤੇ ਸਰਚ ਵੀ ਕਰ ਸਕਦੇ ਹੋ ਜਿਹੜੀ ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗਾ। ਇਹ ਤੁਹਾਨੂੰ ਸੱਜਣ ਬਾਰੇ ਤੁਹਾਨੂੰ ਜਾਣਦੇ ਸਾਰੇ ਬੰਦੇ, ਸਚਿਨ ਤੇਂਦੁਲਕਰ ਵਰਲਡ ਫੇਮਸ ਬੰਦਾ ਹੈ। ਸਚਿਨ 16 ਸਾਲ ਦੀ ਉਮਰ 'ਚ ਖੇਡਣ ਲੱਗ ਪਿਆ ਸੀ, 18 ਸਾਲ ਤੋਂ ਪਹਿਲੇ ਉਹ ਟੀਮ ਦੇ ਵਿੱਚ ਨਹੀਂ ਸੀ ਆ ਸਕਦਾ। BCCI ਨੇ ਉਹਨੂੰ ਟੀਮ 'ਚ ਲਿਆਉਣ ਲਈ ਆਪਣਾ ਸੰਵਿਧਾਨ ਬਦਲਿਆ, ਉਹਨੂੰ ਟੀਮ 'ਚ ਲਿਆਉਣ ਲਈ ਨਾ ਸੰਵਿਧਾਨ ਬਦਲਿਆ ਆਪਣਾ ਸਚਿਨ ਨੂੰ, ਤੂੰ ਟੀਮ 'ਚ ਆਇਆ ਕਿ ਨਹੀਂ ਆਇਆ? ਬਿਲਕੁਲ, ਸਾਰੀ ਕਾਇਨਾਤ ਲੱਗ ਗਈ ਨਾ ਕੰਮ ਦੇ ਉਹਦੇ। ਬਿਲਕੁਲ ਬਿਲਕੁਲ। ਦੂਜੀ ਗੱਲ ਸੁਣੋ, ਇੱਕ ਵਾਰੀ ਪੁਰਾਣੀ ਫਿਲਮਾਂ ਦੇ ਜਿਹੜੇ ਪੁਰਾਣ ਐਕਟਰ ਹੈਗੇ, ਉਹ ਬੜੇ ਮਸ਼ਹੂਰ ਐਕਟਰ, ਉਹ ਜਦੋਂ ਇੱਕ ਵਾਰੀ ਕਿਸੇ ਪਾਨ ਦੀ ਦੁਕਾਨ 'ਤੇ ਆਪਣੇ ਦੋਸਤਾਂ ਨਾਲ ਮਸਤੀ ਕਰ ਰਹੇ ਸੀ, ਪਾਨ ਖਾ ਰਹੇ ਸੀ ਅਤੇ ਸਿਗਰਟ ਪੀ ਕੇ ਛੱਲੇ ਉਡਾ ਰਹੇ ਸੀ, ਇੱਕ ਅਣਜਾਣ ਬੰਦਾ ਉਹਨਾਂ ਕੋਲ ਆਉਂਦਾ, ਉਹ ਦੇਖਦਾ ਵੀ ਉਹ ਕਹਿੰਦਾ ਵੀ ਪ੍ਰਾਨ ਜੀ ਨੂੰ ਪੁੱਛਦਾ ਤੁਹਾਡਾ ਨਾਂ ਕੀ ਆ? ਪ੍ਰਾਨ ਜੀ ਕਹਿੰਦੇ ਤੁਹਾਨੂੰ ਮੇਰੇ ਨਾਂ ਤੋਂ ਕੀ ਲੈਣਾ ਦੇਣਾ ਵੀ ਦੱਸ। ਕਹਿੰਦਾ ਨਹੀਂ ਵੀ ਮੈਂ ਜਿੱਦਾਂ ਤੁਸੀਂ ਸਿਗਰਟ ਪੀ ਰਹੇ ਹੋ, ਛੱਲੇ ਉਡਾ ਰਹੇ ਹੋ, ਪਾਨ ਖਾ ਰਹੇ ਹੋ, ਵੀ ਮੇਰਾ ਨਾਮ ਬਲੀ ਮੁਹੰਮਦ ਬਲੀ ਆ ਅਤੇ ਮੈਂ ਤਲਸੁਖ ਪੰਚੋਲੀ ਪ੍ਰੋਡਿਊਸਰ ਦਾ ਰਾਈਟਰ ਹਾਂ, ਮੈਂ ਫਿਲਮ ਲਿਖੀ ਆ ਜਮਲਾ ਜੱਟ, ਉਹਦੇ 'ਚ ਇੱਕ ਕਿਰਦਾਰ ਆ ਉਹ ਤੁਹਾਡੇ ਵਾਂਗੂ ਹੀ ਪਾਨ ਖਾਂਦਾ ਆ,
ਤੇ ਤੁਹਾਡੇ ਵਾਂਗੂ ਸਿਗਰਟ ਪੀ ਕੇ ਛੱਲੇ ਉਡਾਉਂਦਾ ਕਿ ਤੁਸੀਂ ਉਹ ਕਿਰਦਾਰ ਕਰੋਗੇ, ਰੋਲ ਕਰੋਗੇ। ਪੁਰਾਣ ਨੇ ਸੋਚਿਆ ਵੀ ਇਹ ਹਵਾ ਚ ਮਾਰਨ ਡਿਆ ਆ, ਬਿਲਕੁਲ ਉਹਨਾਂ ਨੇ ਗੌਰ ਨਹੀਂ ਕੀਤੀ, ਗੱਲ ਆਈ ਗਈ ਹੋ ਗਈ। ਉਹ ਕਹਿੰਦੇ ਪੁਰਾਣ ਜੀ ਨੂੰ ਫੇਰ ਕਿਤੇ ਮਿਲ ਗਏ ਪਲਾਜ਼ਾ ਥੀਏਟਰ ਲਾਹੌਰ ਦੇ ਵਿੱਚ। ਉਹ ਕਹਿੰਦੇ ਯਾਰ ਤੂੰ ਚੰਗਾ ਬੰਦਾ, ਤੂੰ ਆਇਆ ਨੀ, ਮੇਰੀ ਬੇਇੱਜ਼ਤੀ ਕਰਾ ਦਿੱਤੀ ਵੀ ਮੈਂ ਤੇਰੀ ਵੇਟ ਕਰਦਾ, ਤੂੰ ਆਇਆ ਨੀ। ਉਹ ਕਹਿੰਦਾ ਪੁਰਾਣ ਜੀ ਕਹਿੰਦੇ ਵੀ ਨਹੀਂ ਇਹ ਬੰਦਾ ਸੱਚ ਬੋਲ ਰਿਹਾ, ਝੂਠ ਨਹੀਂ ਬੋਲ ਰਿਹਾ, ਇੱਦਾਂ ਕਹਿੰਦਾ ਵੀ ਦੱਸੋ ਵੀ ਮੈਂ ਤੁਹਾਡੇ ਕੋਲ ਕਦੋਂ ਆਉਣਾ। ਉਹ ਕਹਿੰਦਾ ਨਹੀਂ, ਤੁਸੀਂ ਮੈਨੂੰ ਆਪਣੇ ਘਰ ਦਾ ਐਡਰੈਸ ਦਿਓ ਪੁਰਾਣ ਨੂੰ। ਕਹਿੰਦਾ ਪੁਰਾਣ ਨੇ ਪੁਰਾਣ ਤੋਂ ਉਹਨਾਂ ਨੇ ਘਰ ਦਾ ਐਡਰੈਸ ਲਿਆ। ਅਗਲੇ ਦਿਨ ਪੁਰਾਣ ਦੇ ਘਰ ਗਏ, ਉਹਨਾਂ ਨੂੰ ਪੁਰਾਣ ਨੂੰ ਲਿੱਤਾ, ਲੈ ਕੇ ਉਹ ਸਟੂਡੀਓ 'ਚ ਆਏ, ਸਟੂਡੀਓ 'ਚ ਸਕਰੀਨ ਟੈਸਟ ਕੀਤਾ ਅਤੇ ਪੁਰਾਣ ਜੀ ਪਾਸ ਹੋ ਗਏ। ਅਤੇ ਪੁਰਾਣ ਜੀ ਕਹਿੰਦੇ ਬਈ ਮੈਨੂੰ ਪੈਸੇ ਕਿੰਨੇ ਮਿਲਣੇ ਆ? ਉਹ ਕਹਿੰਦੇ 250 ਰੁਪਏ ਮਹੀਨਾ। ਉਹ ਕਹਿੰਦੇ 200 ਰੁਪਏ ਮਹੀਨਾ ਤਾਂ ਮੈਂ ਕਮਾ ਰਿਹਾ, ਅਤੇ ਮੈਨੂੰ 50 ਰੁਪਏ ਤਾਂ ਮੈਂ ਤਾਂ ਕੰਮ ਨਹੀਂ ਕਰਨਾ। ਉਹ ਪ੍ਰੋਡਿਊਸਰ ਕਲਪ ਗਿਆ, ਕਹਿੰਦਾ ਯਾਰ ਕਿਹੜਾ ਬੰਦਾ ਲੋਕੀ ਫਿਲਮਾਂ 'ਚ ਮੇਰੀ ਫਿਲਮਾਂ 'ਚ ਕੰਮ ਕਰਨ ਲਈ ਲੋਕੀ ਲੈ ਲੱਗੀ ਹੋਈ ਆ, ਇਹਨੂੰ ਅਸੀਂ ਰੋਲ ਦੇਣ ਡੇ ਆ, ਨਖਰੇ ਕਰਨ ਡੇ ਆ। ਉਹ ਕਹਿੰਦੇ ਵੀ ਤੂੰ ਹੁਣ ਇਹ ਨਾ ਸੋਚ, ਤੈਨੂੰ 50 ਰੁਪਏ ਮਿਲਦੇ ਆ, ਅੱਜ ਤੈਨੂੰ 50 ਰੁਪਏ ਮਿਲਦੇ ਪਏ ਆ, ਕੱਲ੍ਹ ਨੂੰ ਤੂੰ ਲੱਖਾਂ ਕਰੋੜਾਂ ਰੁਪਏ ਕਮਾਏਗਾ। ਪ੍ਰਾਣ ਜੀ ਦੇ ਮਨ 'ਚ ਆ ਗਿਆ ਵੀ ਚੱਲ ਠੀਕ ਆ, ਉਹਨੇ ਐਗਰੀਮੈਂਟ ਸਾਈਨ ਕਰ ਲਿਆ। 50 ਰੁਪਏ ਤੋਂ ਪੁੱਤ ਕੈਰੀ ਸ਼ੁਰੂ ਕੀਤਾ ਪ੍ਰਾਣ ਜੀ ਨੇ, ਤੇ ਲੱਖਾਂ ਕਰੋੜਾਂ ਰੁਪਏ ਕਮਾਏ ਨਹੀਂ। ਜੇ ਉਹਨਾਂ ਦੇ ਭਾਗਾਂ 'ਚ ਪੈਸੇ ਸੀਗੇ, ਬੰਦਾ ਪਾਨ ਦੀ ਦੁਕਾਨ 'ਤੇ ਪਹੁੰਚਿਆ, ਪਾਨ ਦੀ ਦੁਕਾਨ ਤੋਂ ਉਹਨਾਂ ਦੇ ਘਰ ਪਹੁੰਚਿਆ, ਘਰੋਂ ਲੈ ਕੇ ਸਟੂਡੀਓ ਆਇਆ, ਤੇ ਉਹ ਐਕਟਰ ਬਣ ਗਿਆ। ਰੱਬ ਜ਼ਰੀਏ ਬਣਾਉਂਦਾ ਹੈ ਨਾ, ਰੱਬ ਬੇਸਿਕਲੀ ਜ਼ਰੀਆ ਹੀ ਬਣਾਉਂਦਾ ਆ, ਵਿੱਧ ਬਣਾਉਂਦਾ ਆ ਬੇਸਿਕਲੀ। ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਹਾਡੀ ਕੋਈ ਚੀਜ਼ ਭਾਗਾਂ 'ਚ ਹੈਗੀ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਕੀ। ਕਈ ਵਾਰੀ ਕੀ ਹੁੰਦਾ, ਬੰਦਾ ਭੱਜਿਆ ਹੀ ਫਿਰਦਾ ਵੀ ਮੈਂ ਆਹ ਚੀਜ਼ ਕਰਨੀ ਚਾਹੁੰਦਾ, ਉਹ ਚੀਜ਼ ਉਹਦੇ ਭਾਗਾਂ 'ਚ ਨਹੀਂ ਹੁੰਦੀ, ਠੀਕ ਨਹੀਂ। ਸਾਨੂੰ ਵੱਡੀ ਗੱਲ ਆ ਵੀ ਚੀਜ਼ ਅਗਰ ਤੁਹਾਡੇ ਭਾਗਾਂ 'ਚ ਹੈਗੀ, ਕਰਮਾਂ 'ਚ ਹੈਗੀ ਆ, ਤੇ ਰੱਬ ਕੋਈ ਨਾ ਕੋਈ ਤੁਹਾਡੇ ਲਈ ਰਸਤਾ ਬਣਾਉਂਦਾ, ਰੱਬ ਵੇ ਆਊਟ ਬਣਾਉਂਦਾ। ਧਰਤੀ ਤੇ ਆ ਕੇ ਰੱਬ ਨੇ ਆਪ ਕੁਛ ਨਹੀਂ ਕਰਨਾ, ਉਹਨੇ ਬੰਦੇ ਛੱਡੇ ਹੋਏ ਆ। ਵੀ ਮੰਨ ਲਓ ਸਪੋਜ਼ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਤਾਂ ਅਚਾਨਕ ਕੋਈ ਬੰਦਾ ਤੁਹਾਡੀ ਮਦਦ ਕਰਨ ਲਈ ਆਉਂਦਾ ਆ, ਉਹ ਸਮਝੋ ਉਹ ਰੱਬ ਨੇ ਬੰਦਾ ਭੇਜਿਆ, ਬਿੱਧ ਬਣਾਉਂਦਾ। ਬਿਲਕੁਲ, ਰੱਬ ਨੂੰ ਸਭ ਦਾ ਖਿਆਲ ਹੈ, ਰੱਬ ਸਭ ਦਾ ਤਾਂ ਹੀ ਹੋਆ। ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਵੀ ਆਪਣੇ ਬਾਰੇ ਜਾਣ ਸਕਦੇ ਹੈਗੇ ਹੋ। ਔਰ ਆਪਣੇ ਨਹੀਂ, ਮੈਂ ਤਾਂ ਜ਼ਰੂਰ ਕਹਿਣਾ ਚਾਹਾਂਗੀ, ਜਿਵੇਂ ਮੈਨੂੰ ਸਰ ਨੇ ਨਾ ਸ਼ੋਅ ਤੋਂ ਪਹਿਲਾਂ ਇੱਕ ਇਗਜ਼ਾਮਪਲ ਦਿੱਤੀ ਸੀ, ਕਹਿੰਦੇ ਲੋਕ ਅੱਜ ਕੱਲ੍ਹ ਮੁੰਡਾ ਕੁੜੀ ਦੀ ਜਿਹਦੇ ਨਾਲ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਹੁੰਦੇ, ਉਹਦੇ ਬਾਰੇ ਵੀ ਸਾਡੇ ਤੋਂ ਜਾਣਕਾਰੀ ਲੈਂਦੇ। ਮੈਨੂੰ ਲੱਗਦਾ ਇਹ ਬਹੁਤ ਵਧੀਆ ਜ਼ਰੀਆ ਹੈਗਾ ਕਿ ਤੁਸੀਂ ਪ੍ਰੋਪਰਲੀ ਉਹਦੇ ਬਾਰੇ ਜਾਣ ਸਕਦੇ ਹੋ। ਔਰ ਜੇ ਤੁਸੀਂ ਵੀ ਆਪਣੇ ਬੱਚੇ ਲਈ ਮੈਚ ਲੱਭ ਰਹੇ ਹੈਗੇ ਹੋ, ਤਾਂ ਤੁਸੀਂ ਵੀ ਕੁਮਾਰ ਜੀ ਦਾ ਜਿਹੜਾ ਹੈਗਾ ਆ ਹੈਲਪ ਲੈ ਸਕਦੇ ਹੋ, ਇਹਨਾਂ ਦੇ ਸਾਥ ਦੇ ਨਾਲ ਪ੍ਰੋਪਰ ਜਾਣਕਾਰੀ ਹਾਸਲ ਕਰ ਸਕਦੇ ਹੋ।